ਫਰੇਜ਼ਰ ਵੈਲੀ ਤੇ ਲੋਅਰ ਮੇਨਲੈਂਡ ਖੇਤਰ ਵਿੱਚ ਪਹਿਲੀ ਜੋ ਬਰਫ਼ਬਾਰੀ ਹੋਈ ਹੈ ਉਸ ਮੌਕੇ ਕਾਫੀ ਜ਼ਿਆਦਾ ਸੜਕ ਹਾਦਸੇ ਵੀ ਵਾਪਰੇ ਤੇ ਕੰਮਕਾਰ ਠੱਪ ਹੋ ਗਏ। ਕਈ ਕਾਲਜ ਤੇ ਯੂਨੀਵਰਸਿਟੀਜ਼ ਇਸ ਦੌਰਾਨ ਖੁੱਲੇ ਰਹੇ ਤਾਂ ਕਈਆਂ ਨੇ ਆਨਲਾਈਨ ਕਲਾਸਿਸ ਲਈਆਂ। 3 ਨਵੰਬਰ ਦੇ ਦਿਨ ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਤੇ ਕੋਲੰਬੀਆ ਬਾਈਬਲ ਕਾਲਜ ਇਹਨਾਂ ਦੋਵਾਂ ਨੇ ਕਹਿ ਦਿੱਤਾ ਸੀ ਐਬਸਫੋਰਡ ਦੇ ਵਿੱਚ ਕਿ ਉਹ ਕਲਾਸਿਸ ਉਸੇ ਤਰ੍ਹਾਂ ਜਾਰੀ ਰੱਖਣਗੇ ਤਾਂ ਨਾਲ ਹੀ ਕਈ ਸਕੂਲ ਤਾਂ ਬੰਦ ਵੀ ਰਹੇ। ਸੜਕਾਂ ਦੇ ਉੱਤੇ ਜਿਵੇਂ ਹਜੇ ਵੀ ਆਵਾਜਾਈ ਪ੍ਰਭਾਵਿਤ ਹੈ ਜਿਸ ਕਰਕੇ ਲਗਾਤਾਰ ਡਰਾਈਵਰਸ ਨੂੰ ਧਿਆਨ ਰੱਖਣ ਦੇ ਵਾਸਤੇ ਕਿਹਾ ਜਾ ਰਿਹਾ ਹੈ। ਪਹਿਲ ਦੇ ਆਧਾਰ ਤੇ ਉਹਨਾਂ ਸੜਕਾਂ ਨੂੰ ਸਾਫ਼ ਕੀਤਾ ਜਾ ਰਿਹਾ ਹੈ ਜਿੱਥੇ ਜ਼ਿਆਦਾ ਟ੍ਰੈਫਿਕ ਹੈ ਤੇ ਬਾਕੀ ਵਾਰੋ-ਵਾਰੀ ਹੋਰ ਸੜਕਾਂ ਦੇ ਉੱਤੇ ਸਨੋ ਨੂੰ ਹਟਾਇਆ ਜਾ ਰਿਹਾ ਹੈ ਤੇ ਇਸੇ ਦੌਰਾਨ ਆਮ ਨਾਗਰਿਕਾਂ ਨੂੰ ਵੀ ਕਿਹਾ ਜਾ ਰਿਹਾ ਹੈ ਕਿ ਉਹ ਆਪੋ ਆਪਣੇ ਘਰਾਂ ਦੇ ਅੱਗੇ ਪੈਦਲ ਤੁਰਨ ਵਾਲਿਆਂ ਦੇ ਵਾਸਤੇ ਵੀ ਸਨੋ ਨੂੰ ਜ਼ਰੂਰ ਹਟਾਉਣ ਤਾਂ ਕਿ ਕੋਈ ਵੀ ਹਾਦਸਾ ਨਾ ਹੋਵੇ। ਇਸ ਮੌਕੇ ਬਲੈਕ ਆਈਸ ਵੀ ਬਣ ਸਕਦੀ ਹੈ ਜਿਸ ਦੇ ਲਈ ਕਿਹਾ ਜਾ ਰਿਹਾ ਹੈ ਕਿ ਜੋ ਪੈਦਲ ਤੁਰ ਕੇ ਜਾਂਦੇ ਨੇ ਉਹ ਵੀ ਆਪਣੀ ਸੁਰੱਖਿਆ ਦਾ ਧਿਆਨ ਰੱਖਣ। ਤੁਰਨ ਲੱਗੇ ਵੀ ਅਹਿਮ ਧਿਆਨ ਦਿੱਤਾ ਜਾਵੇ ਕਿਉਂਕਿ ਇਸ ਮੌਕੇ ਕੋਈ ਜ਼ਖਮੀ ਵੀ ਹੋ ਸਕਦਾ ਹੈ ਜੇਕਰ ਬਲੈਕ ਆਈਸ ਦੇ ਕਰਕੇ ਕੋਈ ਡਿੱਗ ਜਾਵੇ, ਜਿਸ ਦੇ ਲਈ ਖਾਸ ਧਿਆਨ ਦੇਣ ਦੇ ਵਾਸਤੇ ਕਿਹਾ ਜਾ ਰਿਹਾ ਹੈ।